وطن نال محبت ہونا ایمان دی نشانی ہے بے شک بے شک السلام علیکم جی کیا حال امید ہے سارے ٹھیک ٹھاک ہو سکنا میں بلاگ دے وچ تو سارے ہم خوش آمدید اج دا بلاگ شروع کرن تو پہل کائنڈلی ریکویسٹ ہے کہ جن جن بھائیاں چینل سبسکرائب نہیں کیتے چینل سبسکرائب کر لو انشاءاللہ اس تو بعد کر دیں جی ویڈیو دا آغاز اج دی ویڈیو دا ٹائٹل تے تھم نیل ویکھ کے تہانوں پتہ لگ گیا سی کہ انڈیا پاکستان دا میچ ہو رہا اور اودے بارے میں لے رہا عوام دی رائے کہ عوام دی کی رائے پاکستان جی سی یا انڈیا کہ پاکستان پچھلے او جڑا ورلڈ کپ ہویا اوہ اودی طرح ہی کوئی بات انڈیا نال کر سی اس لحاظ اس ویڈیو نال شروع کرنے ہیں تے عوام دی رائے لینے ہیں کہ عوام کی آندی ہے انڈیا پاکستان دے بارے کتنے کتنے پرسنٹ چانسز نے باقی پوری ویڈیو ویکھنا واسطے اتنے لنک دیتے آ انہوں کلک کرو پوری ویڈیو انشاءاللہ یوٹیوب تے کل سی نالے بھائی یوٹیوب تے سپورٹ کرو نالے ویڈیو ویکھو نالے انجوائے کرو لہٰذا بغیر کوئی وقت ضائع کیتیاں لیکن پہل میں تمہیں اپنا تجربہ دسدا تجربہ یہ دسدا کہ پاکستان دے وچ تھوڑی جیہیاں کمیاں ہیں شاید کوئی اگے تمہیں دس بھی چھوڑوں جنہیں کو انٹرویو لینا لیکن یہ کہ میں پہل اپنی رائے جی وہ دے لواں کہ پاکستان کے تھوڑی بڑی کمیاں ہیں بالنگ کی طرف کیونکہ شہنشاہ آفریدی اور محمد عامر یا اس طرح کے جڑے اٹیکنگ بالر آئے انہوں کی کمی ہے پاکستان کو لہٰذا یہ تو بعد گیم ہے کسی ٹائم بھی کچھ بھی ہو سکتا لہٰذا جڑا ایک تھوڑا جہا اطمینان ہونا ہی نہ وہ اجے تھی تھوڑا جہا ڈل ہے لیکن پاکستانی ہونے کے ناطے پاکستان کا سپورٹ اور ان شاء اللہ اللہ پاک کی ذات کرم کرسی اور پاکستان جیت سی باقی میں تو اپنے روز منہ وکھنا لیا تو مختلف عوام کا جڑا نا نظریہ خیالات احساسات جذبات سارے وکھنے لہٰذا چلتے ہیں عوام کی طرف اور عوام کو وہیں کرائے لینا قوم وعلیکم السلام بھائی کیا حال ہے ٹھیک ہو اللہ کا شکر ٹھیک ٹھاک اچھا تھوڑے کو ایک چھوٹی جی رائے لینی ہے با کتنے پرسنٹ چانس ہیں انڈیا پاکستان دو ٹیموں کا ہی میچ ہو رہا تھی کس ٹیم نال ہو انڈیا نال ہو پاکستان نال ہو یا کیڑی جیت سی اس پاکستان نال کتنے پرسنٹ کوئی چانس لگتے ہیں سو چوبا پاکستان جیت ویسے اگر پاکستان بعد ہی بیٹنگ کرے تو 18 اوور پورا کر لے سی صحیح پہلے کرے تو کم از کم 220-225 سکور کرے ٹی ٹوینٹی میچ دے وچ یس بڑا ٹاکرا ہو رہا ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਪਾਕਿਸਤਾਨ ਜਿਸੀ ਇੰਡੀਆ ਜਿਸੀ ਬਾਬਰ ਆਜ਼ਮ ਚਲਸੀ ਜਾਂ ਮੁਹੰਮਦ ਰਿਜ਼ਵਾਨ ਜੀ ਇਨਸ਼ਾਅੱਲਾ ਦੋਨੋਂ ਬੈਟਸਮੈਨ ਅੱਛੇ ਨੇ ਤੇ ਇਨਸ਼ਾਅੱਲਾ ਦੋਨੋਂ ਜਿਹੜੇ ਨਾ ਲੰਬੀ ਨੇ ਖੇਲ ਸਕਦੇ ਸਹੀ ਹੈ ਤੇ ਇੰਡੀਆ ਦੇ ਬਾਰੇ ਤੁਸੀਂ ਅਟੈਕਿੰਗ ਕਹਿਣ ਵੇਖ ਰਹੇ ਹੋ ਬੋਲਿੰਗ ਚੋ ਬੈਟਿੰਗ ਚੋ ਜੀ ਮੈਂ ਕਿਸੇ ਵੀ ਅਟੈਕਿੰਗ ਇੰਡੀਆ ਚੋ ਖਾਸ ਨਹੀਂ ਵੇਖ ਰਿਹਾ ਸਹੀ ਹੈ ਤੇ ਇਨਸ਼ਾਅੱਲਾ ਕੋਈ ਅਟੈਕਿੰਗ ਵਾਲਾ ਇਤਨਾ ਹੈ ਨਹੀਂ ਜਿਹੜਾ ਬਾਬਰ ਆਜ਼ਮ ਤੇ ਰਿਜ਼ਵਾਨ ਅਗਰ ਖਲੋ ਸਕੇ ਅੱਛਾ ਜੀ ਵੈਰੀ ਗੁੱਡ ਅੱਛਾ ਤਾਂ ਤੁਹਾਡੇ ਮਤਲਬ ਕਿੰਨੇ ਕਿੰਨੇ ਚਾਂਸਿਸ ਲੱਗਦੇ ਨੇ ਇੰਡੀਆ ਪਾਕਿਸਤਾਨ ਦੇ ਜੀ ਇਨਸ਼ਾਅੱਲਾ ਅਸੀਂ ਜਿਸ ਤਰ੍ਹਾਂ ਪਿੱਛੇ ਲਾਸਟ ਆਈਸੀਸੀ ਵਰਲਡ ਕੱਪ ਜਿੱਤੇ ਆ ਸਹੀ ਹੈ 10 ਵਿਕਟਾਂ ਤੋਂ ਇਨਸ਼ਾਅੱਲਾ ਇਸ ਦਫਾ ਵੀ ਮੈਂ ਆਖਦਾ ਕਿ 110% ਸਾਡੇ ਚਾਂਸ ਹੈ ਗੁੱਡ ਗੁੱਡ ਹੋ ਗਿਆ ਮਲਕ ਸਾਹਿਬ ਥੈਂਕ ਯੂ ਜਿਹੜਾ ਤੁਸੀਂ ਟਾਈਮ ਦਿੱਤਾ ਵਾਲੇਕੁਮ ਅਸਲਾਮ ਭਾਈ ਮਲਕ ਸਾਹਿਬ ਅੱਜ ਨਾ ਇੰਡੀਆ ਪਾਕਿਸਤਾਨ ਦਾ ਮੈਚ ਹੈ ਜੀ ਭਾਈ ਤੇ ਕਿਤਨੇ ਪਰਸੈਂਟ ਚਾਂਸਿਸ ਤੁਹਾਨੂੰ ਲੱਗਦੇ ਨੇ ਪਾਕਿਸਤਾਨ ਜਿੱਤੀ ਜਾਂ ਇੰਡੀਆ ਜਿੱਤੀ 90% ਪਾਕਿਸਤਾਨ ਜਿੱਤ ਸੀ 10% ਇੰਡੀਆ ਜਿੱਤ ਸੀ ਅੱਛਾ ਤੁਸੀਂ ਪਾਕਿਸਤਾਨ ਮਤਲਬ ਕਹਿ ਰਹੇ ਹੋ ਤੇ ਕੋਈ ਤਜਰਬਾ ਸ਼ਜਰਬਾ ਵੀ ਹੈ ਜਾਂ ਮਤਲਬ ਵੈਸੇ ਸਿਰਫ ਪਾਕਿਸਤਾਨੀ ਹੋਣ ਦੇ ਨਾਤੇ ਕਹਿ ਰਹੇ ਹੋ ਕਿ ਪਾਕਿਸਤਾਨ ਜਿੱਤ ਸੀ ਨਹੀਂ ਤਜਰਬਾ ਵੀ ਹੈ ਤੇ ਪਾਕਿਸਤਾਨੀ ਹੋਣ ਦਾ ਵਾਹ ਜੀ ਵਾਹ ਥੈਂਕ ਯੂ ਵੈਰੀ ਮਚ ਮਲ ਸਾਹਿਬ ਜੀ ਤੁਸੀਂ ਆਪਣੀ ਕੀਮਤੀ ਰਾਏ ਦੇ ਵੇਲੇ ਮਾਮੂ ਜੀ ਵਾਲੇਕੁਮ ਸਲਾਮ ਕੀ ਹਾਲ ਠੀਕ ਹੋ ਅੱਛਾ ਮੈਂ ਤੁਹਾਨੂੰ ਡਿਸਟਰਬ ਕੀਤਾ ਇੰਡੀਆ ਪਾਕਿਸਤਾਨ ਦਾ ਮੈਚ ਹੋ ਰਿਹਾ ਅੱਜ ਹਾਂਜੀ ਤੇ ਕੀ ਲੱਗਦਾ ਕਿਤਨੇ ਪਰਸੈਂਟ ਚਾਂਸ ਹਨ ਪਾਕਿਸਤਾਨ ਜਾਂ ਇੰਡੀਆ ਦੇ ਪਾਕਿਸਤਾਨ ਜਿੱਤੇਗਾ ਜੀ ਅੱਛਾ ਹਾਂਜੀ ਠੀਕ ਹੋ ਗਿਆ ਕੋਈ ਟੀਮਾਂ ਦੇ ਬਾਰੇ ਪਤਾ ਨਹੀਂ ਜਾਂ ਸਿਰਫ ਪਾਕਿਸਤਾਨੀ ਹੋਣ ਦੇ ਨਾਤੇ ਕਹਿ ਰਹੇ ਹੋ ਨਹੀਂ ਪਾਕਿਸਤਾਨੀ ਹੋਣ ਦੇ ਨਾਤੇ ਕਹਿ ਰਹੇ ਹਾਂ ਸਹੀ ਹੈ ਲੇਕਿਨ ਜਿੱਤੇ ਤਾਂ ਪਾਕਿਸਤਾਨ ਹੈ ਚਲੋ ਜੀ ਅੱਲਾ ਪਾਕ ਕਰੇ ਜਿੱਤ ਬਣ ਜਾ ਲੇਕਿਨ ਇਸ ਦਫਾ ਇੰਡੀਆ ਦੀ ਟੀਮ ਤਕੜੀ ਹੈ ਥੋੜਾ ਪਾਕਿਸਤਾਨ ਵਿੱਚ ਹੈ ਥੋੜੇ ਕਮਜ਼ੋਰੀਆਂ ਹਨ ਲੇਕਿਨ ਵੇਖੋ ਬਾਤ ਅੱਲਾ ਪਾਕ ਦੀ ਮਦਦ ਇਨਸ਼ਾਅੱਲਾ ਹੋਈ ਤੇ ਇਨਸ਼ਾਅੱਲਾ ਅੱਲਾ ਪਾਕ ਮਦਦ ਕਰਨੇ ਤੇ ਇਨਸ਼ਾਅੱਲਾ ਜਿੱਤਣਾ ਪਾਕਿਸਤਾਨ ਜੀ ਠੀਕ ਹੋ ਗਿਆ ਥੈਂਕ ਯੂ ਵੈਰੀ ਮਚ ਅਸਲਾਮ ਅਲੈਕੁਮ ਮਲਕ ਸਾਹਿਬ ਇੰਡੀਆ ਪਾਕਿਸਤਾਨ ਦਾ ਮੈਚ ਹੋ ਰਿਹਾ ਅੱਜ ਤੇ ਮੈਚ ਵੇਖ ਰਹੇ ਹੋ انشاءاللہ ضرور
ਅੱਛਾ ਦਵਾਨ ਲੱਗ ਰਿਹਾ ਇੰਡੀਆ ਮੈਨੂੰ ਲੱਗ ਰਿਹਾ ਅਗਰ ਸ਼ਹੀਨ ਨਹੀਂ ਖੇਡ ਰਿਹਾ ਉਹਦੀ ਗਾਈ ਆਮਰ ਹੋਣਾ ਚਾਹੀਦਾ ਸਹੀ ਹੋ ਗਿਆ ਠੀਕ ਇਹ ਨਿਊ ਲੜਕੇ ਨੇ ਮਤਲਬ ਵੇਖ ਹੁਣ ਕੀ ਬਣਦਾ ਮੈਚ ਦੇ ਦੌਰਾਨ ਪਤਾ ਲੱਗ ਜੇ ਸਟਿਲ ਅੰਡਰ ਪ੍ਰੈਸ਼ਰ ਹੋਣੇ ਹਾਂ ਉਹ ਟੀਮ ਜਿਹੜੀ ਉਹ ਬੜੀ ਐਕਸਪੀਰੀਅੰਸ ਟੀਮ ਹੈ ਸਹੀ ਹੋ ਗਿਆ ਮਤਲਬ ਤੁਸੀਂ ਅਟੈਕਿੰਗ ਕਹਿਣ ਉਹਦੇ ਚੋਂ ਵੇਖ ਰਹੇ ਹੋ ਇੰਡੀਆ ਦੀ ਟੀਮ ਚੋਂ ਬੈਟਿੰਗ ਚੋਂ ਬੋਲਿੰਗ ਚੋਂ ਸਰ ਓਵਰਆਲ ਉਹਨਾਂ ਦੀ ਬੈਟਿੰਗ ਨਾ ਤੁਸੀਂ ਵੇਖ ਰਹੇ ਸਹੀ ਹੈ ਉੱਤਰ ਰੋਹਿਤ ਸ਼ਰਮਾ ਵਿਰਾਟ ਕੋਹਲੀ ਮਤਲਬ ਉਹ ਇੱਕ ਤੇ ਉਸ ਜਿਹੜਾ ਇਹਨਾਂ ਦਾ ਸਪੈਲ ਚੱਲ ਗਿਆ ਆਊਟ ਹੋ ਗਏ ਸਹੀ ਹੈ ਲੇਕਿਨ ਉਹ ਲਾਂਦੇ ਨੋ ਡਾਊਟ ਬਹੁਤ ਅੱਛੇ ਬੈਟਸਮੈਨ ਹਾਂਜੀ ਉਹ ਟੀਮ ਤਗੜੀ ਹੈ ਖਾਸੀ ਲੇਕਿਨ ਸਾਡੀ ਸਪੋਰਟ ਪਾਕਿਸਤਾਨ ਦੇ ਨਾਲ ਹੀ ਹੋਣੀ ਚਾਹੀਦੀ ਹੈ ਲੇਕਿਨ ਇਹ ਤਾਂ ਗੇਮ ਹੈ ਪਾਰਟ ਆਫ ਗੇਮ ਕਿਤੇ ਬਾਅਦ ਜਿਤਨਾ ਹੀ ਜਿਤਨਾ ਲੇਕਿਨ ਅੱਛੀ ਟੀਮ ਅੱਛੇ ਪਲੇਅਰ ਹੈ ਉਹਨਾਂ ਮਤਲਬ ਉਹ ਦੇਣੀ ਚਾਹੀਦੀ ਹੈ ਨਾ ਹਾਂਜੀ ਠੀਕ ਉਹਨਾਂ ਦੀ ਫੇਵਰ ਕਰਨੀ ਚਾਹੀਦੀ ਥੈਂਕ ਯੂ ਵੈਰੀ ਮੱਚ ਸਰ ਮਲ ਸਾਹਿਬ ਜਿਹੜੇ ਤੋਂ ਟਾਈਮ ਦਿੱਤਾ ਵਾਲੇਕਮ ਅਸਲਾਮ ਇੰਡੀਆ ਪਾਕਿਸਤਾਨ ਦਾ ਮੈਚ ਹੋ ਰਿਹਾ ਅੱਜ ਤੁਹਾਡੇ ਕੀ ਰਾਏ ਇੰਡੀਆ ਦੇ ਜਾਂ ਪਾਕਿਸਤਾਨ ਦੇ ਬਾਰੇ ਕਿੰਨੇ ਕਿੰਨੇ ਚਾਂਸਸ ਹਨ ਮੁਲਕ ਤੱਕ ਡੁੱਬੇ ਪਿਆ ਤਾਂ ਵਾਇਰਲ ਪਾਕਿਸਤਾਨ ਨੂੰ ਜਿੱਦਣਾ ਚਾਹੀਦਾ ਕਾਲੀਆਂ ਪੱਟੀਆਂ ਸੁਣਿਆ ਬਣੀਆਂ ਨਾ ਸਹੀ ਹੈ ਕਾਲੀ ਪੱਟੀ ਬਣ ਕੇ ਤਾਂ ਖੇਡਣਾ ਠੀਕ ਹੋ ਗਿਆ ਉਸ ਪੱਟੀ ਤਾਂ ਪਤਾ ਨਹੀਂ ਕੀ ਹੈ ਤਾਂ ਲੋਕਾਂ ਦੇ ਨਾਲੋਂ ਠੀਕ ਹੋ ਗਿਆ ਅੱਲਾ ਕਰਾ ਜਿੱਤਵਾਨ ਹੋ ਪਾਕਿਸਤਾਨ ਆ ਪਾਕਿਸਤਾਨ ਜਿੱਤਾ ਜੀ ਕੀ ਰਾਏ ਇੰਡੀਆ ਪਾਕਿਸਤਾਨ ਦੇ ਬਾਰੇ ਸਾਡੀ ਰਾਏ ਵੀ ਇਹ ਹੈ ਜੇ ਉਸਤਾਦ ਨੇ ਇਹ ਜਿੱਤਣਾ ਤਾਂ ਚਾਹੀਦਾ ਨਾ ਕੋਈ ਸ਼ਾਇਸ਼ਾ ਹੋਗੀ ਠੀਕ ਹੋ ਗਿਆ ਜੀ ਗਾਂਧੀ ਖਾਨ ਦੀ ਕਸਰ ਚਲੋ ਉਹ ਵੀ ਨਿਕਲ ਵੰਜੀ ਅੱਛਾ ਤੁਹਾਡੀ ਪਾਕਿਸਤਾਨ ਨਾਲ ਮੈਚ ਹੈ ਇਨਸ਼ਾਅੱਲਾ ਜੀ ਗੱਲ ਇਹ ਹੈ ਜੀ ਜੀ ਕ੍ਰਿਕਟ ਨਾਲ ਸਾਨੂੰ ਸ਼ੌਕ ਕੋਈ ਨਹੀਂ ਠੀਕ ਹੋ ਗਿਆ ਲੇਕਿਨ ਸਾਡੀ ਜਿਹੜੀ ਖੇਡ ਹੈ ਇਹ ਹੈ ਇੰਡੀਆ ਨਾਲ ਉਹ ਮੁਲਕ ਸਾਡਾ ਦੁਸ਼ਮਣ ਠੀਕ ਹੋ ਸਾਡੀ ਇਸ ਵਾਸਤੇ ਅਸੀਂ ਦੁਆ ਕਰਦੇ ਹਾਂ ਕਿ ਪਾਕਿਸਤਾਨ ਨੂੰ ਅੱਲਾਹ ਤਾਲਾ ਫਤਿਹ ਵਾਹ ਜੀ ਵਾਹ ਸੁਭਾਨ ਅੱਲਾਹ ਫਤਿਹ ਨੁਸਰਤ ਅਤਾ ਆਮੀਨ ਆਮੀਨ ਠੀਕ ਹੈ ਚੋਈ ਸਾਹਿਬ ਤੁਹਾਡੀ ਪਾਕਿਸਤਾਨ ਦੇ ਬਾਰੇ ਆਇਆ ਪਾਕਿਸਤਾਨ ਜ਼ਿੰਦਾਬਾਦ ਪਾਕਿਸਤਾਨ ਜ਼ਿੰਦਾਬਾਦ ਸਿਲੰਡਰ ਰੱਖਿਆ ਉਹਨ ਹੱਥ ਬੁਲਾ ਕੇ ਉਹਨਾਂ ਨੇ ਕਿ ਜੀ ਜੀ ਸਾਡੀ ਤਰਫੋਂ ਕੱਚਾ ਫਰੀ ਮੇਰਾ ਜੀ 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 ਵਤਨ ਨਾਲ ਮੁਹੱਬਤ ਹੋਣਾ ਇਮਾਨ ਦੀ ਨਿਸ਼ਾਨੀ ਹੈ ਬੇਸ਼ੱਕ ਬੇਸ਼ੱਕ ਇਹ ਬਾਤ ਹੈ ਵਾਹ ਜੀ ਇਸ ਵਾਸਤੇ ਅਸੀਂ ਪਾਕਿਸਤਾਨ ਦੇ ਦੁਆ ਗੋਆ ਦਿੱਲੀ ਤੋਂ ਜੀ ਠੀਕ ਹੈ ਇਨਸ਼ਾਅੱਲਾ ਅੱਲਾ ਪਾਕਿਸਤਾਨ ਨੂੰ ਫਤਿਹ ਨਸੀਬ ਕਰੇ ਅੱਲਾ ਤਾਲਾ ਫਤਿਹ ਨੁਸਰਤ ਅਤਾ ਫਰਮਾਏ ਆਮੀਨ ਅਲੈਕਮ ਵਾਲੇਕਮ ਸਲਾਮ ਮਲਕ ਜੀ ਸੁਣਾਓ ਕੀ ਹਾਲ ਠੀਕ ਹੋ ਜੀ ਠੀਕ ਠਾਕ ਅੱਛਾ ਮਲਕ ਸਾਹਿਬ ਇੰਡੀਆ ਪਾਕਿਸਤਾਨ ਦਾ ਮੈਚ ਹੋ ਰਿਹਾ ਕੌਣ ਜਿੱਤੀ ਤੁਹਾਡੇ ਕੀ ਰਾਏ ਹੈ ਅੱਛਾ ਤੁਸੀਂ ਦੱਸੋ ਵੀ ਇੰਡੀਆ ਪਾਕਿਸਤਾਨ ਦਾ ਮੈਚ ਹੋ ਰਿਹਾ ਦੁਬਾਰੀ ਵੀਡੀਓ ਅਸਲ ਵਿੱਚ ਥੋੜ੍ਹੀ ਘਟੀ ਗਈ ਆਈ ਵੀ ਕੌਣ ਜਿੱਤੀ ਜੀ ਇਨਸ਼ਾਅੱਲਾ ਇਨਸ਼ਾਅੱਲਾ ਇੰਡੀਆ ਜਿੱਤ ਵੈਸੇ ਪਾਕਿਸਤਾਨ ਅੜੇ ਅੱਗੇ ਪਤਾ ਤੁਹਾਨੂੰ ਉਹ ਅੱਗੇ ਕਿਹੜੇ ਕਦੀ ਜਿੱਤੇ ਨਾ ਹਾਂ ਇੰਡੀਆ ਵਾਲੇ ਜਿੱਤ ਸਨ ਇਨਸ਼ਾਅੱਲਾ ਅੱਛਾ ਮੈਚ ਅੱਜ ਵਹਿੰਦੇ ਹੋ ਜਾਂ ਸਿਰਫ ਤੁੱਕਾ ਹੀ ਮਾਰ ਰਹੇ ਹੋ ਨਹੀਂ ਨਹੀਂ ਵਹਿੰਦੇ ਵੀ ਹਾਂ ਅੱਛਾ ਤਾਂ ਕੁਝ ਵੱਧ ਚਲੋ ਜੀ ਠੀਕ ਹੋ ਗਿਆ ਤੁਹਾਡਾ ਪੁਆਇੰਟ ਆਫ ਵਿਊ ਆ ਗਿਆ ਤੁਸੀਂ ਇੰਡੀਆ ਨਾਲ ਹੋ ਠੀਕ ਹੈ ਇੰਡੀਆ ਨਾਲ ਨਾ ਹੋ ਲੇਕਿਨ ਇੰਡੀਆ ਦੀ ਟੀਮ ਦਾ ਦੱਸ ਰਹੇ ਹੋ ਟੀਮ ਨਾਲ ਜੀ ਠੀਕ ਹੋ ਅਸਲਾਮ ਅਲੈਕਮ ਭਾਈ ਜਾਨ ਪਾਕਿਸਤਾਨ ਇੰਡੀਆ ਦਾ ਮੈਚ ਹੋ ਰਿਹਾ ਅੱਜ ਤਾਂ ਤੁਸੀਂ ਕਿਸ ਟੀਮ ਦੀ ਵੇਖ ਰਹੇ ਹੋ ਕਿਤਨੇ ਕਿਤਨੇ ਚਾਂਸਿਸ ਹਨ ਇੰਡੀਆ ਪਾਕਿਸਤਾਨ ਦੇ ਜਿਤਨੇ ਦੇ ਜ਼ਿਆਦਾ ਚਾਂਸ ਕਿਤੇ ਨੇ ਥੋੜਾ ਜਿਹਾ ਅੱਗਾ ਹੋ ਗਿਆ ਆਵਾਜ਼ ਥੋੜੀ ਸਲੋ ਹੋਣੀ ਦੁਬਈ ਸ਼ਾਰਜਾ ਵਿੱਚ ਜ਼ਿਆਦਾਤਰ ਪਾਕਿਸਤਾਨ ਦੇ ਚਾਂਸ ਰਹੇ ਲੇਕਿਨ ਇੰਡੀਆ ਇਹਨਾਂ ਨਾਲ ਹੈਵੀ ਹੈ ਟੀਮ ਹੈਵੀ ਹੈ ਅੱਗੇ ਵੀ ਮੈਂ ਇੱਕ ਦੋ ਬੰਦੇ ਕੋਲ ਪੁੱਛਿਆ ਉਹ ਕਹਿ ਰਹੇ ਕਿ ਇੰਡੀਆ ਹੈਵੀ ਹੈ ਲੇਕਿਨ ਸਾਡੀ ਵੋਟ ਸਪੋਰਟ ਸਾਰਾ ਕੁਝ ਉਹਦੀ ਸਾਰੀ ਵਜ੍ਹਾ ਹੈ ਕਿ ਇਹਨਾਂ ਪਿੱਛਾਂ ਦਾ ਐਕਸਪੀਰੀਅੰਸ ਜਿਤਨਾ ਇਹਨਾਂ ਨੇ ਇਤਨਾ ਹੋਣਾ ਇੰਡੀਆ ਵਾਲਿਆਂ ਨਹੀਂ ਹੈ ਸਹੀ ਹੈ ਲੇਕਿਨ ਇਹ ਬੋਲਿੰਗ 'ਤੇ ਡਿਪੈਂਡ ਕਰਦਾ ਕਿ ਇਹਨਾਂ ਦੀ ਬੋਲਿੰਗ ਉਹਨਾਂ ਓਪਨਿੰਗ ਸਟੈਂਡ ਨੂੰ ਕਮਜ਼ੋਰ ਕਰ ਦੇ ਤਾਂ ਬਾਅਦ ਮੁਸ਼ਕਲਾਂ ਪੈਦਾ ਹੋ ਸਕਦੀ ਹੈ ਇੰਡੀਆ ਵਾਸਤੇ ਜੇ ਓਪਨਿੰਗ ਸਟੈਂਡ ਉਹਨਾਂ ਦਾ ਚੱਲ ਗਿਆ ਤਾਂ ਬਾਅਦ ਪਾਕਿਸਤਾਨ ਸ਼ਦੀਦ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ ਲੇਕਿਨ ਪਾਕਿਸਤਾਨ ਕੋਲ ਵੀ ਮੁਹੰਮਦ ਰਿਜ਼ਵਾਨ ਵੀ ਹੈ ਬਾਬਰ ਆਜ਼ਮ ਵੀ ਹੈ ਲੇਕਿਨ ਬਾਬਰ ਆਜ਼ਮ ਹੋ ਗਿਆ ਜਾਂ ਮੁਹੰਮਦ ਰਿਜ਼ਵਾਨ ਹੋ ਗਿਆ ਇੱਕ ਰੈਗੂਲਰ ਬੈਟਸਮੈਨ ਹੈ ਠੀਕ ਹੋ ਗਿਆ ਬੋਲਿੰਗ ਔਰ ਪਿਚ ਮੈਂ ਤਬਦੀਲੀ ਕਾਫੀ ਹੋਤੀ ਹੈ ਜਬ ਦੂਸਰੀ ਬੈਟਿੰਗ ਆਤੀ ਹੈ ਤਾਂ ਠੀਕ ਹੋ ਸਮਝ ਰਹੇ ਹੋ ਆਪ ਸਮਝ ਰਹੇ ਹੋ ਠੀਕ ਹੋ ਗਿਆ ਉਨਕਾ ਬੋਲਰ ਇੱਕ ਹੀ ਹੈ ਉਹ ਕਿਆ ਨਾਮ ਹੈ ਉਸਕਾ ਨਾਮ ਉਸਕਾ ਮੁਝੇ ਯਾਦ ਨਹੀਂ ਆ ਰਿਹਾ ਜੋ ਉਸਕੋ ਯੇ ਖੇਲ ਗਏ ਤੋ ਫਿਰ ਇਨਕੇ ਲੀਏ ਅੱਛਾ ਹੋ ਗਿਆ ਨਹੀਂ ਖੇਲਦੇ ਤੋ ਯੇ ਜਾਏਂਗੇ ਜਾ ਕੇ ਗਾਜਰ ਮੂਲੀ ਜਾਤੀ ਹੈ ਠੀਕ ਹੋ ਗਿਆ ਆਪਨੇ ਮਿਸਾਲ ਵੀ ਆਪਣੇ ਸਿਸਟਮ ਕੇ ਹਵਾਲੇ ਸੇ ਦੀ ਹੈ ਵਾਲੇਕਮ ਮਲਕ ਸਾਹਿਬ ਵਾਲੇਕਮ ਅਸਲਾਮ ਮਲਕ ਸਾਹਿਬ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਹੋ ਰਿਹਾ ਤੁਸੀਂ ਕਹਿਣ ਵੇਖ ਰਹੇ ਹੋ ਕਿੰਨੇ ਕਿੰਨੇ ਚਾਂਸਸ ਹਨ ਮਲਕ ਜੀ ਜਿਹੜਾ ਨਾ ਇਨਸ਼ਾਅੱਲਾ ਪਾਕਿਸਤਾਨ ਹੀ ਜਿੱਤੀ ਸਹੀ ਆ ਉਮੀਦ ਵੀ ਹੈ ਠੀਕ ਹੋ ਗਿਆ ਅੱਛੀ ਆ ਸਹੀ ਆ ਪਾਕਿਸਤਾਨ ਦਾ ਕੈਪਟਨ ਕੌਣ ਮਲਕ ਸਾਹਿਬ ਬਾਬਰ ਆਜ਼ਮ ਹੈ ਅੱਛਾ ਤਾਂ ਤੁਸੀਂ ਅਟੈਕਿੰਗ 'ਚ ਕਹਿਣ ਵੇਖ ਰਹੇ ਹੋ ਬੋਲਿੰਗ ਬੈਟਿੰਗ 'ਚ ਪਾਕਿਸਤਾਨ 'ਚ ਕਿਹੜਾ ਅੱਛਾ ਗੱਲ ਸੀ ਯਾਰ ਪਾਕਿਸਤਾਨ ਦੇ ਫਿਲਹਾਲ ਹੁਣ ਜੀ ਹਾਲ ਚਾਲ ਦੇ ਖਰਾਬ ਇਸ ਟਾਈਮ ਖਿਲਾਫ ਦਾ ਦੀਵਾਨ ਵੀ ਕਾਫੀ ਪਰੇਸ਼ਾਨ ਨੇ ਸਹੀ ਹੋ ਗਿਆ ਤੇ ਮੈਂ ਖੈਰ ਫਿਰ ਵੇਖਣੀ ਜਿਹੜੇ ਸ਼ੌਕੀਨ ਨਜ਼ਰ ਆ ਸੀ ਠੀਕ ਹੋ ਗਿਆ ਸਪੋਰਟ ਇਨਸ਼ਾਅੱਲਾ ਜਿਹੜਾ ਨਾ
ਪਾਕਿਸਤਾਨ ਇੰਡੀਆ ਦਾ ਮੈਚ ਹੋ ਰਿਹਾ ਕਿ ਤੁਸੀਂ ਆਉਂਦੇ ਹੋ ਪਾਕਿਸਤਾਨ ਦੁਆਈ ਪਾਕਿਸਤਾਨ ਦੀ ਟੀਮ ਨਾਲ ਅੱਲਾ ਰੱਲਾ ਦੇ ਹਬੀਬ ਦੇ ਸਦਕੇ ਪਾਕਿਸਤਾਨ ਜਿੱਤ ਸੀ ਇੰਡੀਆ ਸਹੀ ਹੋ ਗਿਆ ਅੱਲਾ ਪਾਕ ਤੁਹਾਨੂੰ ਖੁਸ਼ ਰੱਖੇ ਪਾਕਿਸਤਾਨ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਹੋ ਰਿਹਾ ਤੇ ਤੁਹਾਡੇ ਕੋਲ ਪੁੱਛਣਾ ਇਹ ਹੈ ਕਿਤਨੇ ਕਿਤਨੇ ਚਾਂਸ ਹਨ ਪਾਕਿਸਤਾਨ ਇੰਡੀਆ ਦੇ ਜਿੱਤਣ ਦੇ ਤੁਸੀਂ ਸਾਡਾ ਕੀ ਰਾਏ ਹੈ ਤਕਰੀਬਨ 50% ਤੋਂ ਉੱਤੇ ਚਾਂਸ ਹਨ ਪਾਕਿਸਤਾਨ ਜਿੱਤਦਾ ਸੀ ਅੱਛਾ ਜਿਆ ਸਹੀ ਲੱਗੋ ਵੇਖ ਹੁਣ ਮੁਲਕ ਦੀ ਹਾਲਾਤ ਵੀ ਨਾਲ ਖਰਾਬ ਹੋਣ ਸਲਾਬ ਦੀ ਵਜ੍ਹਾ ਤੋਂ ਵੇਖਦੇ ਹਾਂ ਜੇ ਡਿਪਰੈਸ਼ਨ ਵੀ ਨਾ ਆ ਗਏ ਤਾਂ ਸਹੀ ਹੈ ਜਿਆ ਮਤਲਬ ਤੁਹਾਡੇ ਦੇਣ ਦੇ ਮੁਤਾਬਕ ਜਿਹੜਾ ਪਾਕਿਸਤਾਨ ਨਾਲ ਇਨਸ਼ਾਅੱਲਾ ਇਹ ਪਾਕਿਸਤਾਨ ਦਾ ਸਪੋਰਟ ਦੀ ਵਜ੍ਹਾ ਤੋਂ ਕਹਿ ਰਹੇ ਹੋ ਜਾਂ ਕੋਈ ਤਜਰਬਾ ਵੀ ਆਨੇ ਨਹੀਂ ਤਜਰਬਾ ਤਾਂ ਕੋਈ ਨਹੀਂ ਸਪੋਰਟ ਦੀ ਵਜ੍ਹਾ ਤੋਂ ਕਹਿ ਰਹੇ ਹਾਂ ਤਾਂ ਬਸ ਕੋ ਦਿਲ ਕਹਿ ਰਿਹਾ ਕਿ ਪਾਕਿਸਤਾਨ ਜਿੱਤ ਸੀ ਚਲੋ ਜੀ ਠੀਕ ਹੋ ਗਿਆ ਤੇ ਮਤਲਬ ਐਡਾ ਤਜਰਬਾ ਨਾ ਹੋ ਕ੍ਰਿਕਟ ਦੇ ਬਾਰੇ ਰੱਖਦੇ ਸਿਰਫ ਮੁਹੱਬਤ ਦੀ ਵਜ੍ਹਾ ਤੋਂ ਕਹਿ ਬਿਲਕੁਲ ਚਲੋ ਜੀ ਥੈਂਕ ਯੂ ਵੈਰੀ ਮੱਚ ਜਿਹੜਾ ਤੁਸੀਂ ਆਪਣਾ ਨਜ਼ਰੀਆ ਦਿੱਤਾ ਸਾਡੇ ਸਾਹਮਣੇ ਪੇਸ਼ ਕੀਤਾ ਨੇ ਇਹ ਆਵਾਮ ਦੀ ਰਾਏ ਤੁਸਾਂ ਖਿਆਲਾਤ ਜਿਹੜੇ ਆਵਾਮ ਦੇ ਆਏ ਪਾਕਿਸਤਾਨ ਇੰਡੀਆ ਦੇ ਮੈਚ ਦੇ ਬਾਰੇ ਚੋ ਤੁਸੀਂ ਵੇਖਿਓ ਸਾਨੂੰ ਉਮੀਦ ਕਰਦਾ ਵੀਡੀਓ ਤੁਹਾਨੂੰ ਪਸੰਦ ਆਈ ਹੋ ਸੀ ਬਾਕੀ ਹਰ ਨੇਸ਼ਨ ਦਾ ਹੱਕ ਹੁੰਦਾ ਕਿ ਉਹ ਆਪਣੀ ਮੁਤਲਕਾ ਟੀਮ ਨੂੰ ਸਪੋਰਟ ਕਰੇ ਅਗਰ ਬਾਈ ਕੋਈ ਇੰਡੀਆ ਤੋਂ ਵੇਖ ਰਿਹਾ ਵਲੌਗ ਵੀਡੀਓ ਤੇ ਉਹਨਾਂ ਕੋਲ ਵੀ ਅਗਰ ਸਵਾਲ ਜਵਾਬ ਕੀਤਾ ਵੈਂਦਾ ਤਾਂ ਲਿਆਦਾ ਉਹਨਾਂ ਵੀ ਆਪਣੀ ਟੀਮ ਨੂੰ ਸਪੋਰਟ ਕਰਨ ਆਈ ਬਾਕੀ ਸਾਡੀ ਆਵਾਮ ਪਾਕਿਸਤਾਨੀ ਆਈ ਉਹਨਾਂ ਪਾਕਿਸਤਾਨੀ ਟੀਮ ਨੂੰ ਸਪੋਰਟ ਕੀਤਾ ਬਾਕੀ ਬਾਅਦ ਵਿੱਚ ਬਾਈ ਐਸੇ ਵੀ ਆਏ ਜਿਨ੍ਹਾਂ ਕਿ ਇੰਡੀਆ ਨੂੰ ਸਪੋਰਟ ਕੀਤਾ ਉਹਨਾਂ ਦੀ ਬੈਸਟ ਬੈਟਿੰਗ ਔਰ ਬੋਲਿੰਗ ਦੀ ਵਜ੍ਹਾ ਤੋਂ ਕਿਉਂਕਿ ਜਿਹੜੇ ਹਕਾਇਕ ਨੇ ਉਹਨਾਂ ਨੂੰ ਮੱਦੇਨਜ਼ਰ ਰੱਖਣਾ ਚਾਹੀਦਾ ਜਿਹੜੀ ਚੀਜ਼ ਅੱਛੀ ਨਜ਼ਰ ਆ ਰਹੀ ਹੋਵੇ ਉਹਦੀ ਤਾਰੀਫ ਵੀ ਕਰਨੀ ਚਾਹੀਦੀ ਹੈ ਅਤੇ ਬਾਕੀ ਜਿਨ੍ਹਾਂ ਬਾਈਆਂ ਵੀਡੀਓ ਵੇਖੀ ਹੈ ਉਹ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦਾ ਇਜ਼ਹਾਰ ਕਰੇਨ ਬਾਕੀ ਇਨਸ਼ਾਅੱਲਾ ਰਾਤ ਦੀ ਵੀਡੀਓ ਜਿਹੜੀ ਮੈਚ ਦੀ ਹੈ ਉਹ ਵੀ ਬਣ ਸਿਆਂ ਅਤੇ ਇਨਸ਼ਾਅੱਲਾ ਨੈਕਸਟ ਵੀਡੀਓ ਤੁਹਾਡੇ ਸਾਹਮਣੇ ਲਾਇਆ ਕੁਸਾਂ ਜਿਨ੍ਹਾਂ ਦੀ ਰਾਏ ਪਾਕਿਸਤਾਨ ਦੇ ਬਾਰੇ ਆਈ ਉਹ ਵੀ ਖੁੱਲ੍ਹ ਵੈਸੀ ਗਾਉਣ ਅਤੇ ਜਿਨ੍ਹਾਂ ਦੀ ਇੰਡੀਆ ਦੇ ਬਾਰੇ ਆਈ ਉਹ ਵੀ ਖੁੱਲ੍ਹ ਵੈਸੀ ਤਾਂ ਬਾਕੀ ਇੱਕ ਗੱਲ ਹੋਰ ਕਿ ਜਿਨ੍ਹਾਂ ਬਾਈਆਂ ਇਸ ਤਰ੍ਹਾਂ ਦਾ ਮੈਨੂੰ ਵੀਡੀਓ ਵਲੌਗ ਅੱਛਾ ਲੱਗਾ ਉਹ ਕਮੈਂਟ 'ਚ ਉਹ ਵੀ ਦੱਸਿਆ ਹੈ ਇਸ ਤਰ੍ਹਾਂ ਦੀ ਬਣਾਉਣੀ ਚਾਹੀਦੀ ਹੈ ਡਿਫਰੈਂਟ ਟੋਪਿਕ ਤਵਾਮ ਦੀ ਰਾਏ ਲੈਣੀ ਚਾਹੀਦੀ ਹੈ ਜਾਂ ਕਿ ਕੋਈ ਹੋਰ ਉਮੀਦ ਕਰਦਾ ਸਾਰੇ ਭਰਾਵਾਂ ਵਲੌਗ ਪਸੰਦ ਆਇਆ ਉਸ ਅਗਰ ਪਸੰਦ ਆਇਆ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਇਨਸ਼ਾਅੱਲਾ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਆਪਣਾ ਢੇਰ ਸਾਰਾ ਖਿਆਲ ਰੱਖਿਆ ਦੁਆਵਾਂ ਯਾਦ ਰੱਖਿਆ ਹੈ ਅੱਲਾ ਹਾਫਿਜ਼